धमकियां दवाने मुड़ के आ धमकियां दतियां उसे मत्थे बारे मुंडे नूं कोई गल नहीं सरकार आ जाए साडे कोल वीडियो पईआं ने कले कले निशानदेही करके असीं मुड़ के पर्चे पवावांगे कोई गल नहीं देख लांगे। शरेआम कल पत्रकार नूं जिहड़ा मुंडा सरनजीत ढिल्लों दा धमकियां दे के गया जिहड़ा तुहाडे च हंकार है ना इन्ना इन्ना धौण च कला मैं फिर कहना जदों धौण च कला लोक कढ़न ते आउणगे ना तां लोकां नूं होर बड़ा समा नहीं लगता होगा। पुलिस की दी है ये आप सारे जानते हैं पर जो करतूत बादल कर रहे ने जो गुंडागर्दी कहता रहा सुखबीर बादल के किसानों की आर च गुंडे ने यह या तुम सुनया होना मत्ते बड़े बोलता कि जे मैं एक इशारा करता तो गुपालिया नहीं इतने आना। सो तुहानू यही दसना चाहते हैं इन्होंने एक प्रापेगंडा शुरू किया है कि देखो जी ये आम आदमी पार्टी के बंदे ने जां कांग्रसी बंदे ने अज साडे कोले उत्थे मोगे स्टेज के उत्ते एक हैरी नाम का मुंडा बोलिया अज सुखबीर बादल प्रैस कॉन्फ्रेंस करके एक लिस्ट जारी कर रहा है कि आ देखो जी आ फलाने फलाने बंदे ने ये आम आदमी पार्टी के बंदे जां कांग्रसी बंदे आ लिस्ट आ कल कलांदे ने नौजवान अज मुंडा हैरी बोलिया सी हैरी साडे कोले हैरी है इन्हू कहते आम आदमी पार्टी का बंदा है बाबा फरीद कलोनी च रहा तो अलावा सारी लिस्ट इन्होंने जारी की रविंदर खोसा शमशेर घल कल सोनी कुबारिया दीप घल कल दीपा बिंदा रघवीर परमप्रीत आ सारे वो बंदे ने जिन्हों की लिस्ट अच्छ सुखबीर बार बादल दिखा रहा है कि यह जी आम आदमी पार्टी के जां कांग्रसी आई सानू तुहाडा जान के विरोध कर रहे हैं। अज हैरी जो बोलिया ना स्टेज ते दस्सिया कहिंदा बई जी मैं कोई आम आदमी पार्टी का नहीं उन्हें फोटो दिखाईया आ कहिंदा कट्टर साडा परिवार श्रोमणी अकाली दल जुड़े हुआ सी मैं भी जुड़े हुआ सी पर इन्हां दीआं नीतियां करके इन्हां दीआं करतूतां करके इन्हां दा विरोध करन आए हैं। कल भी आए सी उन्होंने छप्पां भज्जियां मुंडिआं दे अज भी आए सी उन्हां दे परचे दर्ज होए ने। सो भरावो गल यह है भी जिहड़ा बंदा इन्हां दा विरोध करदा जिहड़ा सवाल करदा इन्हां नूं उह ते थोप दिंदे ने जी आम आदमी पार्टी का बंदा जी कांग्रेस का बंदा जी ये साडा विरोधियों का छड्डिया होया जी। सो एक देखो यार गुंडागर्दी की हद किन्ना हंकार है एक बंदे च कि बंदा सिरेआम एक पार्टी प्रधान स्टेज पर बोलता कि यार जे असी एक इशारा करता तो अभी भाल नहीं थे आने वो सुखबीर साहब कि चक्कर तुरै फिरदा जो लोग हिसाब किताब करते आए है ना अगले पिछले सारे कर लेंगे तो जो परमात्मा की क्रोपी आ जाती है ना रब किसी बंदे दे क्रोप हो जाए फिर कहने होंगे कि हत्थां नाल दित्तियां गल्लां मूँह नाल खोलणियां पै जांदियां ने बड़ा पुट्ठा गेड़ा चलता होंदा इह किहड़े चक्करां तुरै फिरदा तूं हलवे तेरी सरकार नहीं यार सरकार च सानूं पता तूं 10 साल की कीता झूठे लोगों के परचे कराए ने चिट्टा ही बताया मामा दे पोती मरवाए ने जिहड़ा धक्केशाहियां करदे रहे हो। ये तो अलावा दूजी जिहड़ी गुंडागर्दी मैं तुहानूं दिखाउणा चाहुंना कि देखो ये किवें गुंडागर्दी करदे आ आ देखियो वीडियो देखियो ध्यान दे नाल तुहानूं वीडियो दिखाउणा इह वीडियो आ जिहड़ी इह मत्तेवाड़े पिंड दी है एक मिनट मैं थोनों पहला इतने यदा जरा शरणजीत ढिल्लों ना शरणजीत ढिल्लों का मुंडा सिमरनजीत ढिल्लों जी का नाम है आ देखो पीड़ी पग वाला जरा ध्यान ना देखो वीडियो आ पीली पग वाला यह शरणजीत ढिल्लों का मुंडा है मत्तेवाड़ा गुरद्वारा साहब जो बूथगढ़ है उत्थे जो नौजवान कल इन्हों का विरोध कर ली नहीं मतलब सवाल पूछण ली मैं नौजवान को पूछा वा यार की सवाल सी की पूछना सी वो कहने भाई असी यह पूछना सी भी गुरु घर आए हो जिहड़े 328 सरूप गायब होए ने उन्हां दा हिसाब दसो होर भी कई सवाल सी कहिंदा इह तां पूछण गए सी इन्हों देखो किमें कुटते हैं अकाली दल के गुंडे है जोड़े
ਤੁਸੀਂ ਦੇਖਿਆ ਕਿ ਆਹ ਦੇਖ ਲਓ ਅਖੌਤੀ ਜਿਹੜੇ ਪੰਥ ਕਹਾਉਂਦੇ ਆਪਣੇ ਆਪ ਉਹਨਾਂ ਦੀ ਸ਼ਬਦਾਵਲੀ ਦੇਖ ਲਓ ਕੀ ਹੈ। ਗੁਰਦੁਆਰਾ ਬੂਥਗੜ੍ਹ ਮੱਤੇ ਵਾਲੇ ਦੇ ਕੋਲੇ ਜਿੱਥੇ ਇਕੱਠ ਸੀਗਾ ਜਦੋਂ ਮੱਥਾ ਟੇਕਣ ਗਿਆ, ਸੁਖਬੀਰ ਵੀ ਉੱਥੋਂ ਉੱਥੇ ਮੌਕੇ 'ਤੇ ਮੌਜੂਦ ਹੈ। ਜਦੋਂ ਆਹ ਸਾਰੇ ਉਹਨਾਂ ਨੌਜਵਾਨਾਂ ਨੂੰ ਜਿਹੜੇ ਸਵਾਲ ਪੁੱਛਣ ਆਏ ਸੀ ਇਹਨਾਂ ਦੇ ਗੁੰਡਿਆਂ ਨੇ ਕੁੱਟਿਆ। ਸੋ ਇੱਕ ਪਾਸੇ ਸ਼ਬਦਾਵਲੀ ਦੇਖੋ ਕਿਵੇਂ ਗਾਲਾਂ ਕੱਢੀਆਂ ਜਾ ਰਹੀਆਂ, ਦੂਜੇ ਪਾਸੇ ਅਸੀਂ ਇਹ ਕਹਿੰਦੇ ਕਿ ਅਸੀਂ ਪੰਥਕ ਹੈ ਜੀ। ਸੋ ਮੇਰਾ ਕਹਿਣ ਦਾ ਭਾਵ ਇਹ ਆ ਯਾਰ ਵੀ ਇੱਕ ਤਾਂ ਜਿਹੜਾ ਮਾਹੌਲ ਪੰਜਾਬ 'ਚ ਬਣ ਰਿਹਾ ਉਹਦੇ 'ਚ ਨੁਕਸਾਨ ਕਿਹਦਾ ਹੋਣਾ, ਨਾ ਸੁਖਬੀਰ ਦਾ, ਨਾ ਇਹਦੇ ਕਿਸੇ ਪਰਿਵਾਰਕ ਮੈਂਬਰ ਦਾ, ਨਾ ਇਹਦੇ ਕਿਸੇ ਹੋਰ ਚਹੇਤੇ ਦਾ, ਨਾ ਕੈਪਟਨ ਦਾ, ਨਾ ਕੈਪਟਨ ਦੇ ਕਿਸੇ ਬੰਦੇ ਦਾ। ਨੁਕਸਾਨ ਹੋਣਾ ਆਮ ਲੋਕਾਂ ਦਾ। ਆਹੋ ਲੜਾਈ ਝਗੜੇ ਮੰਨ ਲਓ ਕਿਸੇ ਦੇ 60 ਫੁੱਟ ਕੋਈ ਵੱਧ ਵੱਜ ਗਈ ਨਾ ਤਾਂ ਬੰਦਾ ਮਰ ਸਕਦਾ। ਕੱਲ੍ਹ ਵੀ ਇਹਨਾਂ ਦਾ ਕੋਈ ਧੰਮੂ ਧੰਮੂ ਐਮਸੀ ਮੋਗੇ ਤੋਂ ਉਹਨੇ ਕੱਲ੍ਹ ਕੋਲੇ ਖੜ ਕੇ ਮੋਗੇ ਦੇ ਵਿੱਚ ਕਿਸਾਨਾਂ ਦੇ ਡਾਂਗਾਂ ਪਵਾਈਆਂ ਨੇ, ਐਂ ਕੋਲੇ ਫਿਰਦਾ ਵੀਡੀਓ ਬਣਾ ਰਿਹਾ, ਇੱਕ ਵੀਡੀਓ ਆਈ ਆ ਉਹਦੀ। ਜਾਣੇ ਤੁਸੀਂ ਇਹ ਦੇਖੋ ਵੀ ਕੱਲ੍ਹ ਨੂੰ ਮੰਨ ਲਓ ਜੇ ਕੋਈ ਨੁਕਸਾਨ ਹੁੰਦਾ ਆਮ ਲੋਕਾਂ ਦਾ ਹੋਣਾ ਤਾਂ ਯਾਰ ਮੈਂ ਇੱਕ ਗੱਲ ਕਹਿਣੀ ਚਾਹੁੰਦਾ, ਠੀਕ ਆ ਪਾਰਟੀਆਂ ਨਾਲ ਬੰਦੇ ਖੜ੍ਹੇ ਨੇ, ਕੋਈ ਇਹਨਾਂ ਨਾਲ ਖੜ੍ਹਾ, ਕੋਈ ਹੋਰ ਕਿਸੇ ਪਾਸੇ ਖੜ੍ਹਾ, ਸਾਡਾ ਵੀ ਕੋਈ ਰੌਲਾ ਇਹਨਾਂ ਨਾਲ ਨਿੱਜੀ ਨਹੀਂ ਆ। ਮੈਂ ਪਹਿਲਾਂ ਹੀ ਬਹੁਤ ਵਾਰੀ ਕਿਹਾ ਸਾਡਾ ਰੌਲਾ ਸਿਰਫ ਸਿਧਾਂਤਕ ਹੈ, ਸਾਡਾ ਰੌਲਾ ਸਿਰਫ ਇਹ ਆ ਵੀ ਇਹਨਾਂ ਨੇ ਨਾ ਪੰਜਾਬ ਦਾ ਕੁਛ ਛੱਡਿਆ, ਨਾ ਪੰਥ ਦਾ, ਨਾ ਕੌਮ ਦਾ, ਬੇੜਾ ਤਬਾਹ ਕਰਤਾ। ਇਸੇ ਕਰਕੇ ਮੈਂ ਤੁਹਾਨੂੰ ਵੀ ਵਾਰ ਵਾਰ ਅਪੀਲ ਕਰਦਾ ਕਈ ਸੱਜਣ ਮੇਰੇ ਖਿਲਾਫ਼ ਵੀ ਤੂੰ ਯਾਰ ਬਾਦਲਾਂ ਦੇ ਖਿਲਾਫ਼ ਕਿਉਂ ਬੋਲਦਾ, ਤੇਰਾ ਕੀ ਮਾੜਾ ਕਰਤਾ। ਮੈਂ ਕਹਿੰਦਾ ਮੇਰਾ ਕੁਛ ਮਾੜਾ ਨਹੀਂ ਕੀਤਾ, ਪਰ ਜੋ ਪੰਜਾਬ ਦਾ ਕਰਤਾ ਸਾਡੀਆਂ ਆਉਣ ਵਾਲੀਆਂ ਨਸਲਾਂ ਦਾ, ਇਹਨਾਂ ਨੇ ਬੇੜਾ ਤਬਾਹ ਕਰਤਾ, ਸਾਡੀ ਪੰਜਾਬੀਅਤ, ਸਾਡਾ ਕੌਮ ਦਾ ਬੇੜਾ ਤਬਾਹ ਕਰਤਾ। ਪੰਥ ਦੇ ਵਿੱਚ ਕਿੱਥੋਂ ਤੱਕ ਖੋੜਾ ਲਾ ਗਏ ਤੁਸੀਂ ਦੇਖੋ, ਕਿਵੇਂ ਇਹਨਾਂ ਨੇ ਸਾਡੇ ਵਿੱਚ ਲਿਆ ਕੇ RSS ਨੂੰ ਵਾੜਿਆ, ਅਤੇ ਕਿਵੇਂ ਅੱਜ ਖੋੜਾ ਲੱਗ ਰਿਹਾ, ਕਿਵੇਂ ਜਲ੍ਹਿਆਂ ਵਾਲੇ ਬਾਗ ਦਾ ਸਿਰਫ ਉਹਨੂੰ ਕਹਿੰਦੇ ਦੁਬਾਰੇ ਤੋਂ ਨਵੀਨੀਕਰਨ ਕਰਨਾ, ਨਵੇਂ ਸਿਰਿਓਂ ਬਣਾਉਣਾ, ਕਿਵੇਂ ਸਾਡੇ ਇਤਿਹਾਸ ਨੂੰ ਬਦਲਿਆ ਜਾ ਰਿਹਾ, ਕਿਵੇਂ ਕਿਵੇਂ ਇਹ ਗੜਬੜਾਂ ਹੋਈਆਂ ਕਿਉਂ, ਜੇ ਇਹਨਾਂ ਦੇ ਰਾਹੀਂ BJP ਰਾਹੀਂ RSS ਸਾਡੇ ਗੁਰਦੁਆਰਿਆਂ 'ਚ ਬੜੀ, ਸਾਡੇ ਸਕੂਲਾਂ ਕਾਲਜਾਂ 'ਚ ਬੜੀ, ਸਾਡੇ ਯੂਨੀਵਰਸਿਟੀਆਂ ਦੇ ਵਿੱਚ DC ਲਾ ਕੇ ਆ ਕੇ ਉਹ ਸਾਰਾ ਕੁਛ ਹੈ, ਕਿਹਦੀ ਬਦੌਲਤ, ਇਹਨਾਂ ਦੀ ਬਦੌਲਤ ਹੈ। ਜੇ ਅੱਜ ਪੰਜਾਬ ਦੇ ਵਿੱਚ ਰੋਜ਼ ਖਬਰਾਂ ਆਉਂਦੀਆਂ 5-10 ਮੁੰਡੇ ਰੋਜ਼ ਮਰਦੇ ਚਿੱਟੇ ਦੇ ਨਾਲ ਟੀਕੇ ਲਾ ਕੇ, ਉਹ ਕਿਹਦੀ ਬਦੌਲਤ ਹੈ? ਉਹ ਇਹਨਾਂ ਅਕਾਲੀਆਂ ਬਾਦਲਾਂ ਦੀ ਬਦੌਲਤ, ਜੇ 10 ਸਾਲ ਚਿੱਟਾ ਵਿਖਿਆ, ਜਾਂ ਜਾਂ ਕਾਂਗਰਸੀਆਂ ਦੀ ਬਦੌਲਤ, ਜਿਹੜਾ ਸ਼ਰੇਆਮ ਹੁਣ ਵੀ ਪਿੰਡਾਂ ਦੇ ਵਿੱਚ ਚਿੱਟਾ ਵਿਖ ਰਿਹਾ, ਕੈਪਟਨ ਦੇ ਪਿੰਡ 2 ਮੁੰਡੇ ਚਿੱਟੇ ਨਾਲ ਮਰੇ, ਟੀਕਾ ਲਾ ਕੇ ਸਕੇ ਭਰਾ ਇੱਕ ਰਾਤ, ਤਾਂ ਇਹ ਸਾਰਾ ਕੁਛ ਕਿਹਦੀ ਬਦੌਲਤ ਆ? ਲੋਕ ਕਹਿਣਗੇ ਯਾਰ ਰੌਲਾ ਇਹਨਾਂ ਦੇ ਬੰਦੇ ਤਰਕ ਦਿੰਦੇ ਆ, ਜਾਂ ਰੌਲਾ ਤਾਂ ਯਾਰ BJP ਨਾਲ ਹੈ, ਕਾਨੂੰਨ ਤਾਂ BJP ਲੈ ਕੇ ਆਈ ਹੈ। ਉਹ ਜਿਹੜੇ ਹਾਲਾਤਾਂ ਨੂੰ, ਜਿਹੜੇ ਪਾਵੇ ਨੂੰ ਪੰਜਾਬ ਪਹੁੰਚ ਗਿਆ ਸਾਰੇ ਪੱਖਾਂ ਤੋਂ, ਉਹਦੇ ਜ਼ਿੰਮੇਵਾਰ ਕੌਣ ਆ? ਕੀ ਉਹ ਜ਼ਿੰਮੇਵਾਰ ਕੈਪਟਨ ਅਮਰਿੰਦਰ ਨਹੀਂ ਆ? ਕਾਂਗਰਸ ਨਹੀਂ ਆ? ਉਹਦੀ ਜ਼ਿੰਮੇਵਾਰ ਅਕਾਲੀ ਦਲ ਆ? ਬਾਦਲ ਨਹੀਂ ਆ? ਬਾਦਲ ਪਰਿਵਾਰ ਨਹੀਂ ਜ਼ਿੰਮੇਵਾਰ ਦਾ ਹੈਗਾ? ਜੇ ਸਵਾਲ ਜਵਾਬ ਵੀ ਕਰਨੇ ਬਥੇਰੇ ਮੇਰੇ ਨਾਲ ਫੋਨ ਕਰ ਲੈਂਦੇ ਨੇ ਜਿਹੜੇ ਮੇਰੇ ਸੱਜਣ ਵੀ ਨੇ, ਪਰ ਹੈ ਇਹਨਾਂ ਨਾਲ ਹੈ, ਯਾਰ ਬਾਈ ਤੂੰ ਐਵੇਂ ਇਲਜ਼ਾਮਬਾਜ਼ੀ ਕਰਦਾ। ਮੈਂ ਤੁਹਾਨੂੰ ਵੀ ਕਹਿਣਾ ਚਾਹੁੰਦਾ ਵੀ ਜੇ ਤੁਹਾਡੇ ਪਾਰਟੀ ਪ੍ਰਧਾਨ 'ਚ ਹਿੰਮਤ ਹੈਗੀ ਆ ਤਾਂ ਮੇਰੇ ਨਾਲ ਕਦੇ ਬੈਠ ਕੇ ਵਿਚਾਰ ਕਰ ਲਏ। ਜਿਹੜੀਆਂ ਗੱਲਾਂ ਬਾਤਾਂ ਮੈਂ ਇਹਦੀ ਬਚਾ ਕੇ ਇੱਥੋਂ ਫੜਿਆ ਗੱਲ ਉੱਥੋਂ ਫੜੀ ਗੱਲ ਇਲਜ਼ਾਮ ਲਾਤਾ, ਇਸ ਤਰ੍ਹਾਂ ਨਹੀਂ। ਜਿਹੜੀਆਂ ਵੀ ਗੱਲਾਂ ਹੋਣਗੀਆਂ ਦਲੀਲ ਨਾਲ ਹੋਣਗੀਆਂ, ਸਬੂਤਾਂ ਦੇ ਆਧਾਰ 'ਤੇ ਆਪਾਂ ਲਿਆ ਵਾਂ ਇਹ ਗੱਲ। ਜੇ ਹੈਗੀ ਹਿੰਮਤ ਤਾਂ ਜਵਾਬ ਦੇ ਦਿਓ ਯਾਰ। ਜੇ ਜਵਾਬ ਤੁਹਾਡੇ ਕੋਲ ਹੁੰਦਾ ਤਾਂ ਹਰਨੇਕ ਸਿੰਘ ਮਹਿਮੇ ਵੀ ਦੇ ਦਿੰਦਾ ਉੱਥੇ ਸੁਖਬੀਰ ਬਾਦਲ ਜਵਾਬ। ਜਿੱਦਾਂ ਹਰਨੇਕ ਮਹਿਮੇ ਨੇ ਜਿਹੜਾ ਕਿਸਾਨ ਜਿਹੜੀਆਂ ਦਾਦੂ ਹੈ ਉਹਨੇ ਸਵਾਲ ਪੁੱਛੇ ਸੀ, ਇੱਕ ਜਵਾਬ ਵੀ ਨਹੀਂ ਆਇਆ। ਇਸੇ ਕਰਕੇ ਤੁਸੀਂ ਭੱਜਦੇ ਹੋ, ਇਸੇ ਕਰਕੇ ਲੋਕਾਂ ਦਾ ਸਾਹਮਣਾ ਨਹੀਂ ਹੁੰਦਾ, ਇਸੇ ਕਰਕੇ ਆਪਣੇ ਗੁੱਡਿਆਂ ਤੋਂ ਤੁਸੀਂ ਲੋਕਾਂ ਦੇ ਸੱਟਾਂ ਫਿੱਟਾਂ ਮਰਵਾਉਂਦੇ ਹੋ, ਧਮਕੀਆਂ ਦਵਾਉਂਦੇ ਹੋ ਮੁੜ ਕੇ। ਆਹ ਧਮਕੀਆਂ ਦਿੱਤੀਆਂ ਉੱਥੇ ਮੱਤੇ ਬਾੜੇ ਮੁੰਡੇ ਨੂੰ, ਕੋਈ ਗੱਲ ਨਹੀਂ ਸਰਕਾਰ ਆ ਜਾਂਦੇ, ਸਾਡੇ ਕੋਲ ਵੀਡੀਓ ਪਈਆਂ ਨੇ, ਇਕੱਲੇ ਇਕੱਲੇ ਨਿਸ਼ਾਨਦੇਹੀ ਕਰਕੇ ਅਸੀਂ ਮੁੜ ਕੇ ਪਰਚੇ ਪਵਾਵਾਂਗੇ, ਕੋਈ ਗੱਲ ਨਹੀਂ ਦੇਖ ਲਾਂਗੇ। ਸ਼ਹਿਰ ਅੰਕਲ ਪੱਤਰਕਾਰ ਨੂੰ ਜਿਹੜਾ ਮੁੰਡਾ ਸਰਨਜੀਤ ਢਿੱਲੋਂ ਦਾ ਧਮਕੀਆਂ ਦੇ ਕੇ ਗਿਆ ਕਿ ਕੋਈ ਗੱਲ ਨਹੀਂ ਦੇਖ ਲਾਂਗੇ ਤੇਰੇ ਨਾਲ, ਪੱਤਰਕਾਰ ਦਾ ਫੜ ਕੇ ਕੈਮਰਾ ਵੀ ਤੋੜਿਆ ਗਿਆ ਉੱਥੇ, ਮੋਬਾਇਲ ਜਿਹੜੇ ਵੀਡੀਓ ਬਣਾਉਂਦੇ ਫੜ ਕੇ ਉਹਨਾਂ 'ਚ ਵੀਡੀਓ ਡਿਲੀਟ ਕੀਤੀਆਂ ਗਈਆਂ। ਸੋ ਯਾਰ ਘੱਟੋ ਘੱਟ ਉਹ ਰੱਬ ਤੋਂ ਡਰੋ। ਉਹ ਜਿਹੜਾ ਤੁਹਾਡੇ 'ਚ ਹੰਕਾਰ ਹੈ ਨਾ, ਇੰਨਾ ਇੰਨਾ ਧੌਣ 'ਚ ਇਕੱਲਾ ਹੈ। ਮੈਂ ਫਿਰ ਕਹਿੰਦਾ ਜਦੋਂ ਧੌਣ 'ਚ ਇਕੱਲਾ ਲੋਕ ਕੱਢਣ 'ਤੇ ਆਉਣਗੇ ਨਾ ਤਾਂ ਲੋਕਾਂ ਨੂੰ ਹੋਰ ਬਾਹਲਾ ਸਮਾਂ ਨਹੀਂ ਲੱਗਦਾ ਹੁੰਦਾ।